बेटा ये है, मैं तुम्हें मौसीकी का बताता हूँ कि क्या सिस्टम होता है। ये क्या है, ये सारा सिस्टम क्या होता है कि तुम कल को कहीं भी बैठे हो तो तुम्हें कोई पूछे तो तुम बताओ कि ये है। ये है देखो जी, ये ऊपर वाले काले हैं, नीचे वाले सफ़ेद हैं। वाह वाह वाह, ये है दूसरा काला। नहीं दूसरा नहीं था जी, ये पहला जी। नहीं नहीं पहला तू हाँ। अच्छा पहला मैं हाँ। अच्छा, इधरों आओ तो यह दूसरा है। इधर अगर तू इधर बैठा होता तो तू छेवां काला होना, समझ आई? गुड। जिथे तू नहीं हैगा उथे है पहला, उथे पहला। जिथे तू बैठा उथे है दूजा। ओके ओके ठीक है। ये कि साढ़े चू है, ए तेरा उपरली फैमिली है सारी काले वाली, चिट्टे नु तू उंगल नहीं लाउणी। तुहाडी उंगली ठीक है, वैसे भी थल्ले थल्ले नहीं देणा। थल्ले सी किराए ते दित्ता वैसे, मुंह नहीं थल्ले। पता की तरह देख के समूह उंगल लाएगा इस बटन तो उंगल लाउणी के मुंह लाउणा है। मुंह दा की मतलब है इस गल। हुण सब तो पहला सबक मौसीकी दा जी, कह के के ओए मैं हाले कहना मैं सुर दा ना। अच्छा हाले तुसी कहना। हाँ कह। तैयार हाँ? और मैं जावा तैयार हूँ, मैं तो बड़ी देर दा सवेरे दा नहा धो के बैठा। चल जा फिर। की हाँ सीखना नहीं गा। अच्छा आज ही सिखा देना सारा। चलो कैस सा कै कै सिर्फ सा कहना, कै नहीं कहना। कै नहीं कहना। सा कै कै रे। फीस कितनी देगा? जान छड़न दी नहीं हाँ। 10,000 रुपया महीना लवांगा उस्ताद जी को, ते महीने च एक दिन सिखावांगा बस। एक दिन ते 10,000 रुपया, अगर ज्यादा दिन सीखना जी ते हर दिन दा 10,000। तुसी ते उस्ताद जी स्पेशलिस्ट तो भी महंगे पैन दे हो। राग तेन मैं सिखावांगा कोहाटी। हुई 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 राग कोहाटी निफ्तारी। ये राग बदरा वाला नहीं हुंदा? कोहाटी जुती नहीं, कोहाटी राग आ। अच्छा राग आए। तेन मैं राग सिखावांगा राग बायो आमला। हुई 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 तेन मैं राग सिखावांगा राग सुंदरी। सुंदरी हाँ, ये समुंदरी तो बड़ी है कि छोटी है? ओए तेन मैं ऐसे ऐसे राग पहले किसी ने पूछी कि जानी दे शिगिर्द केड़े केड़े ने। अच्छा पहले मैं पूछन जावा फिर मैं आके तुम दसा। उस्ताद जी मैं कोई दसा ए आर रहमान का नाम सुनया? हाँ उस्ताद जी, वह सारे ने सुनया, वह बड़ा वड्डा आर्टिस्ट आ उस्ताद जानी तांदलिया वाले। तांदलिया तेरा एक मिनट ठहर जा, पहले इत कर ठहर जा। सबर तो कर। हूँ ठीक है। ए दा सा सा ए रे रे गा गे मा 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 दा धा धा नी नी सा सा। हा हा उस्ताद आ गया। हा हा छुट्टी। सा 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 अल्लाह करे मेरा भी मैंने भी भलाता ही इतनी रुक जाए लाख लानत मेरे भी सोरे दर्द का। अच्छा सा सा नी
रे गा मा पा दा नी सा सा नी दा पा मा गा रे सा सारे गा मा पा। 10,000 रुपया महीने का काम की करदा तू? इन्नी गल दा काम की करदा? काम ते उस्ताद जी मैं अल्लाह दी मेहरबानी नाल सीधा होके क्यों बैठ रहे? मतलब तेरी इन्नी कुआत है भी तू करके सोफे ते इंज अच्छा जी इदां बैठ को चुक के इंज करके ऐ बड़ा उंगली ओ यार ओ यार उस्ताद जी दस्या ते करो भी तू चिड़ी उड़ी गाउडा तोता उड़ा तोता उड़ा कबूतर उड़ा माज उड़ी माज ऐंज कर ला ताज भी कर दो तो ऐंज कर ला लाती आय ऐंज कर ला सही पावे खा दे जुड़न दे ऐंज कर ला ठहर जा हाथ ऐंज कर ऐंज ओल बड़ोल ऐंज कर ले ओल बड़ोली कही दा ओल बड़ोल नहीं इशारा जेड़ा ओए ओए इंज नहीं करीदा इंज करके ना आत ओए देखा हां फिर शेप ने कर दे तेरी ओके ओए यार तो आज बहुत क्या बात ओए क्या बात ओके हालात मेरे एडे माड़े ने उस्ताद जी कि साढ़े खानदान जो डॉक्टर दवाई देता ना उन्हें कभी यह नहीं कहा भी ये खाली पेट खानी भला क्यों उन्हें पता होंगे खाली पेट नहीं हालात साढ़े ये दूसरी गल है कि कारोबार अलहमदुल्ला मेरा कख नहीं आ तुम कुछ 630 रुपये 32 रुपये इन्नी फीस अगर लै सकते हो 630 रुपये 32 रुपये बेटे हक मैं रहा रहा मैं तेरे को पियानो सिखाने मैं फीस गल यह है जी 10,000 रुपया सवेरे उठ के उस्ताद दी लत्तां घुटनियां ने मेरिया रात नूं लत्तां घुटनियां बेटे तेनूं मैं रागदारी सिखाउणी तेनूं मैं ठेका सिखाउणा उस्ताद राग घुमन कल्याण जुम्मश राग मधरा कल्याण तेनूं मैं ठेके सिखाउणे तबले दे अच्छा जी हाँ 10,000 रुपया फीस दुनिया दे ना हो जाएगा किहदा मेरा भी ते तेरा भी गुड उस्ताद तेनूं मैं आलमे मदहोशी च भेज देंगा मेहदी हसन तो बाद कोई ना होएगा अजीम विकी हसन अजीम विकी हसन अल्लाह तारी जुबान मुबारक करे 10,000 तो बगैर निसारे धानी पा जी क्या बात गल सुन जी जी मैं भी वेला तू भी वेला अलहमदुल्ला शुक्र रल के काम करते हैं जी सर ठीक है सवेरे सवेरे तू मंगया कर घर च सूड़ा टुकड़ा रद्दी खाली बोतल निजाम ठीक है जी रात नूं आपां अद्धा कर लिया करांगे गुड सर ठीक है यही मैं तुहानूं कहना चाह रहा बस ठीक है अज तो बाद तू मेरा शागिर्द जी जी मैं तेरा दोस्त ਤੁਸੀਂ ਸਾਜੀ ਤੋਂ ਬਟਰ ਬੁਟਰ ਲਵਾ ਕੇ ਨਾ ਇਹਦੇ ਥੱਲੇ 4 ਵਾਇਰਿੰਗ ਲਵਾਓ ਮੈਨੂੰ ਇਹਦੇ ਉੱਤੇ ਪਾ ਕੇ ਨਾ ਰੱਸੀ ਪਾਓ ਤੇ ਖਿੱਚੀ ਫਿਰੋ ਸਾਜੀ ਜਿੱਥੇ ਮਰਜ਼ੀ ਅੱਛਾ ਮੰਗਤ ਉਹ ਸਾਜੀ ਕੀ ਹੋਇਆ ਨੰਗਤ ਇਕੱਠੇ ਕਰ ਲਓ ਨਾ ਓਕੇ ਜੀ ਤੈਨੂੰ ਫੋਨ ਆਏਗਾ ਦਲੇਰ ਮਹਿੰਦੀ ਦਾ ਉਈ ਹੋਈ ਉਹਨੂੰ ਮੇਰਾ ਨੰਬਰ ਨਹੀਂ ਦੇਣਾ ਉਹ ਬਹੁਤ ਲੋਕਾਂ ਕੋ ਮੇਰਾ ਨੰਬਰ ਮੰਗ ਰਿਹਾ ਅੱਛਾ ਜੀ ਹਾਂ ਉਹਨੂੰ ਮੇਰਾ ਨੰਬਰ ਨਹੀਂ ਤੈਨੂੰ ਫੋਨ ਆਏਗਾ ਉਦਤ ਨਰੈਣ ਦਾ ਸੋਨੂ ਨਿਗਮ ਦਾ ਕਿ ਉਸਤਾਦ ਉਹਨਾਂ ਦਾ ਨੰਬਰ ਦੇ ਦੇ ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਣਾ ਉਹਨਾਂ ਤੋਂ ਸ਼ਾਗਿਰਦ ਹੋ ਗਿਆ ਉਹਨਾਂ ਨੇ ਤੇਰੀ ਜਾਨ ਖਾ ਲੈਣੀ ਤੂੰ ਮੇਰਾ ਪੁੱਤਰ ਨੰਬਰ ਨਹੀਂ ਮੇਰਾ ਕਿਸੇ ਨੂੰ ਨਹੀਂ ਉਸਤਾਦ ਜੀ ਬੇਫਿਕਰ ਹੋ ਜਾਓ ਠੀਕ ਆ ਸ਼ਫਕਤ ਮਾਨਤ ਅਲੀ ਨੂੰ ਤਾਂ ਬਿਲਕੁਲ ਨਹੀਂ ਦੇਣਾ ਨਹੀਂ ਉਸਤਾਦ ਉਹ ਮੇਰੇ ਕੋ ਧੱਕੇ ਨਾ ਰਾਗ ਸਾਰੇ ਪੁੱਛ ਲੈਂਦਾ ਅਸਦ ਮਾਨਤ ਅਲੀ ਨਾ ਤੈਨੂੰ ਮੈਂ ਹੁਣ ਅਸਦ ਗੱਲ ਦੱਸਦਾ ਕੀ ਹੈ ਅਸਦ ਗੱਲ ਕੀ ਹੈ ਅਸਦ ਗੱਲ ਇਹ ਆ ਕਿ ਪੁੱਤਰ ਮੈਂ ਵੀ ਭੁੱਖਾਂ ਸ਼ੁਕਰ ਤੁਸੀਂ ਭੁੱਖਾ ਆਪਾਂ ਦੋਵੇਂ ਭੁੱਕੇ ਹਾਏ ਠੀਕ ਆ ਇਹ ਆਪਣੇ ਕੋਈ ਇੱਕ ਸਾਜ਼ ਆ ਜੀ ਜੀ ਇਹਨੂੰ ਆਪਾਂ ਵੇਚਦੇ ਹਾਂ ਹਾਂਜੀ ਸੋਹਣਾ ਕਿਤੇ ਕੰਮ ਸ਼ੁਰੂ ਕਰਦੇ ਹਾਂ ਉਸਤਾਦ ਜੀ ਨੂੰ ਵੇਚਣ ਦੀ ਲੋੜ ਹੀ ਨਹੀਂ ਕਿਉਂ ਇਹ ਜੋ ਬਟਰ ਬੁਟਰ ਲਵਾ ਕੇ ਨਾ ਅਤੇ ਸੋਹਣੇ ਲੈਣ ਸਿਰ ਮਿੱਠੇ ਪਾਣ ਰੱਖੇ ਹੋਣ ਸੁਭਾਣ ਅੱਲਾ ਦੇ ਪਿੱਛੇ ਕਾਊਂਟਰ ਪਿਆ ਹੋਵੇ ਉਸਤਾਦ ਜੀ ਕੀ ਮਜ਼ਾ ਆ ਇਹਦੇ 'ਤੇ ਇਹਦੇ 'ਤੇ ਹਾਏ ਹਾਏ
ਤੁਸੀਂ ਕਦੀ ਵੱਡੀਆਂ ਦੁਕਾਨਾਂ ਦੇਖਿਆ ਉੱਥੇ ਇੰਝ ਲੱਗੇ ਹੁੰਦੇ ਨੇ ਸਾਜ ਅੱਛਾ ਜੀ ਐਂ ਮਿੱਠਾ ਪਾਉਣ ਉੱਤੇ ਤੈਨੂੰ ਪਾਉਣ ਲਾਉਣੇ ਆਉਂਦੇ ਸਾਜ ਜੀ ਮੈਨੂੰ ਤਾਂ ਦੋ ਵੀ ਲਾਉਣੀਆਂ ਆਉਂਦੀਆਂ ਜਿੱਥੇ ਮਰਜ਼ੀ ਲਵਾ ਲਓ ਗੱਲ ਕਰੋ ਸ਼ਾਦੀ ਹੋਈ ਤੇਰੀ ਨਹੀਂ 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 ਸਾਜ ਮੇਰੀ ਵੀ ਨਹੀਂ ਹੋਈ ਅੱਛਾ ਜੀ ਹਾਂ ਕਿਤੇ ਸ਼ਾਦੀ ਕਰਨੀ ਤੂੰ ਹਾਂਜੀ ਦੋ ਭੈਣਾਂ ਹੋਣ ਹੈਂ ਹਾਂ ਦੋ ਇੱਕ ਤੂੰ ਕਰਨੀ ਇੱਕ ਨਾ ਮੈਂ ਕਰਨੀ ਤਾਂ ਜੀ ਗਰਮੀਆਂ ਗਰਮੀਆਂ 'ਚ ਕਰ ਲਈਏ ਕਿਉਂਕਿ ਉਂਝ ਵੀ ਤਾਂ ਪਈਆਂ ਰਹਿਣੀਆਂ ਜਿੱਥੇ ਵੀ ਸ਼ਾਦੀ ਕਰਨੀ ਭੈਣਾਂ ਦੋ ਹੋਣ ਦੋ ਹੋਣ ਇਕੱਲੀ ਇਕੱਲੀ ਜਾਣੀ ਕਿ ਨਾ ਹੋਵੇ ਹਾਂ ਅੱਛਾ ਜੀ ਮੈਂ ਚਾਹ ਰਿਹਾ ਉਸਤਾਦ ਦੇ ਨਾਲ ਸ਼ਗਿਰਦ ਮੈਂ ਸਾਂਡੂ ਵੀ ਤੇਰਾ ਬਣ ਜਾਵਾਂ ਉਸਤਾਦ ਜੀ ਵਾਹ ਦੇਖੋ ਨਾ ਇਹ ਲੈ ਸ਼ਗਿਰਦ ਲੈ ਕੌਣ ਨਾ ਜਿਹੜੀ ਸੋਹਣੀ ਹੋਈ ਹਾਂ ਉਹ ਤੇਰੀ ਉਸਤਾਨੀ ਤੇਰੇ ਨਾਲ ਮੈਚਿੰਗ ਵੀ ਤਾਂ ਮੈਂ ਕਰਨੀ ਹੈ ਨਾ ਉਸਤਾਦ ਜੀ ਅੱਜ ਕੱਲ੍ਹ ਕੰਟਰਾਸਟ ਹੀ ਚੱਲ ਰਿਹਾ ਵੈਸੇ ਮੈਚਿੰਗ ਦਾ ਦੌਰ ਹੈ ਨਹੀਂ ਇੱਕ ਬੁੱਢੀ ਤੇਰੀ ਇੱਕ ਬੁੱਢੀ ਮੇਰੀ ਹਾਂਜੀ ਬੱਚੇ ਦੋ ਹੀ ਅੱਛੇ ਹਾਂ ਬਾਕੀ ਤਾਂ ਚਵਲ ਹੀ ਹੁੰਦੇ ਸਾਰੇ ਦੋ ਹੀ ਠੀਕ ਹੁੰਦੇ ਤੇਰੇ ਅੱਬੇ ਦੇ ਕਿੰਨੇ ਆ ਸਾਜ ਦੋ ਹੀ ਆ ਅੱਛਾ ਅਤੇ ਉਹਦਾ ਫਿਰ ਇੱਕ ਹੀ ਠੀਕ ਹੋਇਆ ਹੈ ਨਾ ਤੁਸੀਂ ਕਿਸੇ ਪਾਸੇ ਭਲਾ ਨਹੀਂ ਹੁੰਦਾ ਸਾਜ ਦੂਜੀ ਗੱਲ ਇਹ ਆ ਕਿ ਮੈਂ ਕੀਤੀ ਆ ਫੈਜ਼ਾ ਬਿਊਟੀ ਕਰੀਮ ਵਾਲਿਆਂ ਨਾਲ ਗੱਲ ਉਸਤਾਦ ਜੀ ਮੈਂ ਪਹਿਲੇ ਮੈਂ ਵੀ ਉਹਨਾਂ ਨਾਲ ਦੋ ਵਾਰੀ ਗੱਲ ਕੀਤੀ ਨਹੀਂ ਨਹੀਂ ਉਹ ਕਹਿੰਦੇ ਗੱਲ ਹੀ ਨਾ ਕਰ ਮੈਂ ਉਹਨਾਂ ਨੂੰ ਕਿਹਾ ਵਾ ਕਿ ਐਸੀ ਕਰੀਮ ਬਣਾ ਕੇ ਦਿਓ ਕਿ ਇਹਦਾ ਰੰਗ ਰੂਪ ਕਿਉਂਕਿ ਮੇਰੇ ਪ੍ਰੋਗਰਾਮਾਂ 'ਚ ਤੂੰ ਆਉਣਾ ਵਾ ਹਾਂ ਮੈਂ ਕਿਹਾ ਤਾਂ ਰੰਗ ਚਿੱਟਾ ਹੋਵੇ ਉਹਨਾਂ ਨੂੰ ਮੈਂ ਤੇਰੀ ਤਸਵੀਰ ਭੇਜੀ ਆ ਉਹਨਾਂ ਨੇ ਬਾਹਰ ਦੇ ਮੁਲਕ ਆਪਣੇ ਇੰਜੀਨੀਅਰਾਂ ਨੂੰ ਤੇਰਾ ਮੂੰਹ ਭੇਜਿਆ ਵੱਡੀ ਲੈਵਲ 'ਤੇ ਉਹਨੇ ਕਿਹਾ ਜੀ ਇਹ ਕਰੀਮ ਇਹ ਆਮ ਕਰੀਮ ਦਾ ਕੰਮ ਨਹੀਂ ਇਹ ਸਿਰਫ ਮੌਲਾ ਕਰੀਮ ਦਾ ਕੰਮ ਹਾਂਜੀ ਹਾਂਜੀ ਉਹਨਾਂ ਨੇ ਕਿਹਾ ਸਾਡੇ ਕਰੀਮ ਦਾ ਗੱਲ ਨਹੀਂ ਫਿਰ ਮੈਂ ਇੱਕ ਅਮੈਰੀਕਾ 'ਚ ਬੜੀ ਵੱਡੀ ਕੰਪਨੀ ਹੈ ਉਹਨਾਂ ਨੂੰ ਤੇਰੀ ਤਸਵੀਰ ਭੇਜੀ ਮੈਂ ਕਿਹਾ ਜੀ ਇਸ ਮੂੰਹ ਵਾਸਤੇ ਕਰੀਮ ਉਹ ਮਾਲਕ ਨੂੰ ਗੁੱਸਾ ਚੜਿਆ ਉਹਨੇ ਆਪਣੀ ਫੈਕਟਰੀ ਨੂੰ ਅੱਗ ਲਾ ਦਿੱਤੀ ਉਹਨੇ ਉੱਥੇ ਹੁਣ ਕਿਤੇ ਅਮੈਰੀਕਾ 'ਚ ਕਹਿੰਦੇ ਰੇੜੀ ਰੂੜੀ ਲਾਈ ਫਿਰ ਆਸਟ੍ਰੇਲੀਆ 'ਚ ਇੱਕ ਬੜੀ ਵੱਡਾ ਲੋਸ਼ਨ ਬਣਾਉਂਦੇ ਨੇ ਚਿੱਟਾ ਰੰਗ ਕਰਨ ਵਾਲਾ ਉਹਨਾਂ ਦਾ ਚੈਲੰਜ ਆ ਦੁਨੀਆ 'ਤੇ ਕੋਈ ਵੀ ਰੰਗ ਹੋਵੇ ਉਹਨਾਂ ਨੂੰ ਮੈਂ ਤੇਰੀ ਤਸਵੀਰ ਵਟਸਐਪ ਕੀਤੀ ਵੈਰੀ ਗੁੱਡ ਉਹਨੇ ਉਸ ਦਿਨ ਦੀ ਖੁਦਕੁਸ਼ੀ ਕਹਿੰਦੇ ਕਰ ਲਈ ਪੂਰੀ ਵਿਸ਼ੀ ਉਹਦੇ ਘਰ ਬਾਹਰ ਕੀ ਕਰਾਂ ਮੈਂ ਤੇਰਾ ਦੱਸ ਹੁਣ ਮੈਂ ਚਾਹ ਰਿਹਾ ਤੇਰਾ ਰੰਗ ਥੋੜ੍ਹਾ ਚਿੱਟਾ ਹੋਵੇ ਬਲੀਚ ਵਾਲਿਆਂ ਨਾਲ ਮੈਂ ਗੱਲ ਕੀਤੀ ਹੈ ਬਲੀਚ ਨਹੀਂ ਲੈਟਰੀਨ ਵਾਲੀ ਆਹੋ ਸਾਡੀ ਲੈਟਰੀਨਾਂ 'ਚ ਪਾਈ ਦੀ ਹੈ 30 ਸਾਲ ਪੁਰਾਣਾ ਵੀ ਗੰਦ ਹੋਵੇ ਅਤੇ ਉਹ ਵੀ ਉਹਨਾਂ ਨੂੰ ਮੈਂ ਵਟਸਐਪ ਤੇਰੀ ਤਸਵੀਰ ਕੀਤੀ ਉਹਨਾਂ ਨੇ ਕੰਮ ਹੀ ਛੱਡਤਾ ਬਲੀਚ ਉਹਨਾਂ ਨੇ ਤਸਵੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਅੱਲਾ ਅੱਲਾ ਕਰਨ ਲੱਗ ਪਏ ਬੜੀ ਗੱਲ ਉਸਤਾਦ ਜੀ ਦੇਖੋ ਨਾ ਹੌਲੀ ਹੌਲੀ ਬੰਦੇ ਇਮਾਨ ਲਿਆ ਹੀ ਰਹੇ ਨਾ ਜਿਹੜੇ ਨਹੀਂ ਲਿਆ ਰਹੇ ਉਹ ਫਰਕ ਹੋ ਰਹੇ ਬੜੀ ਗੱਲ ਅੱਛਾ ਤੇਰੀ ਮੈਂ ਤਸਵੀਰ ਭੇਜੀ ਰਿਸ਼ਤੇ ਵਾਸਤੇ ਨਹੀਂ ਤੁਸੀਂ ਮੇਰੀ ਤਸਵੀਰ ਹੀ ਕਿਉਂ ਭੇਜਦੇ ਮੈਨੂੰ ਕਿਉਂ ਨਹੀਂ ਭੇਜਦੇ ਜਾ ਕੇ ਉਹ ਤੇਰੀ ਤਸਵੀਰ 'ਤੇ ਖੁਦਕੁਸ਼ੀਆਂ ਕਰਨ ਲੱਗ ਪਏ ਤੈਨੂੰ ਭੇਜਾਂ ਮੈਂ ਅਗਲੇ ਦਿਲ ਕਰੇ ਉੱਥੇ ਪਾਗਲ ਹੋ ਜਾਣ ਉੱਥੇ ਇੰਨਾ ਹੁਸਨ ਵੀ ਨਾਲ ਦੇਗੀ ਤੈਨੂੰ ਮੈਂ ਚਿੱਟਾ ਕਰਨਾ ਮੈਂ ਦੱਸਣਾ ਕਿ ਅਜ਼ੀਮ ਵਿੱਕੀ ਤੇਰਾ ਨਾਂ ਅਜ਼ੀਮ ਵਿੱਕੀ ਆ ਤੂੰ ਯਤੀਮ ਵਿੱਕੀ ਲੱਗ ਰਿਹਾ ਮੈਨੂੰ ਹਾਂਜੀ ਆਪਣੇ ਆਪ 'ਤੇ ਕੁਛ ਗੌਰ ਕਰ ਅੱਛਾ ਤੇ ਹੁਣ ਦੱਸ ਇਹ ਵੀ ਹੁਣ ਕਿੰਨੇ ਪੈਸੇ ਜੇਬ 'ਚ ਕੱਖ ਨਹੀਂ ਕਰਦਾ ਤੁਸੀਂ ਜ਼ਿਆਦਾ ਮੰਗੋ ਉਸਤਾਦ ਜੀ 100-200 ਦੀ ਕਿਹੜੀ ਗੱਲ 1000-1200 ਇੰਨੀ ਗੱਲ ਦੇਖੋ ਨਾ ਬੰਦਾ ਨਾ ਕਰਦਾ ਵੀ ਸੋਹਣਾ ਲੱਗਦਾ 100-200 ਤੋਂ ਬੰਦਾ ਨਾ ਕਰਦਾ ਵੈਸੇ ਬੰਦਾ ਭੈੜਾ ਪੈਂਦਾ 1000-2000 ਨਾ ਉਸਤਾਦ ਜੀ ਅਲਹਮਦੁਲਿਲਾ ਕਨਫਰਮ ਨਾ ਜੇ ਅੱਛਾ ਗੱਲ ਇਹ ਹੈ ਕਿ ਬਾਹਰ ਨਿਕਲੇਗਾ ਨਾ ਅੱਗੋਂ ਸੱਜੇ ਆ ਜਾਂਗੇ ਨੁੱਕਰ 'ਤੇ ਉੱਪਰ ਨਾ ਹਾਂਜੀ ਸੋਹਣੀ ਫਰੈਸ਼ ਜੂਸ ਦੀ ਦੁਕਾਨ ਆ ਸੁਭਾਨ ਅੱਲਾ ਆਹਾ ਪੁੱਤਰ ਉਹਦੇ ਕੋਲੋਂ ਲੀਚੀ ਦਾ ਵੱਡਾ ਜੱਗ ਪਰਵਾ ਕੇ ਲੈ ਕੀ ਵੱਡਾ ਜੱਗ ਲੀਚੀ ਦਾ ਪਰਵਾ ਕੇ ਲਿਆ ਉਹਦੇ ਕੋਲੋਂ ਪਰਵਾ ਕੇ ਲਿਆਉਣਾ ਨਹੀਂ ਨਹੀਂ ਉਹਨੂੰ ਪੈਸੇ ਦੇਣੇ ਨੇ ਉਹ ਤੈਨੂੰ ਲੀਚੀ ਦਾ ਜੂਸ ਦੇਗਾ ਤੂੰ ਲੈ ਕੇ ਆਉਣਾ ਮੇਰੇ ਲਈ ਉਸਤਾਦ ਲਈ ਖਿਦਮਤ ਕਰਨੀ ਨਾ ਉਸਤਾਦ ਜੀ ਮੈਂ ਪਹਿਲੇ ਨਾ ਇੱਕ ਵਾਰੀ ਲੀਚੀ ਲੈਣ ਗਿਆ ਹਾਂ ਮੈਂ ਹੱਥ ਕੇ ਤੁਹਾਨੂੰ ਮੇਰੀ ਚੀਚੀ ਲਾ ਦਿੱਤੀ ਗੱਲ ਸਮਝੋ ਲਿਆ ਤਾਂ ਮੈਂ ਨਾ ਇਸ ਗੱਲ ਤੋਂ ਬਾਅਦ ਆਇਆ ਜੀ ਯਾਰ ਖਿਦਮਤ ਉਸਤਾਦ ਦੀ ਨਹੀਂ ਕਰੇਗਾ ਤਾਂ ਕਿੱਦਾਂ ਫਲ ਲਏਗਾ ਤੂੰ ਉਸਤਾਦ ਜੀ ਖਿਦਮਤ 'ਚ ਸਿਰਫ ਲੀਚੀ ਲੈ ਗਈ ਹੋਰ ਕੋਈ ਸ਼ਾਇ ਨਹੀਂ ਹੋਰ ਮੈਂ ਤੈਨੂੰ ਕੀ ਕਹਾਂ ਬੇਰਾਂ ਦਾ ਜੂਸ ਲਿਆ ਅੱਲਾ ਤੁਹਾਡੀ ਜ਼ਿੰਦਗੀ ਕਰੇ ਉਸਤਾਦ ਜੀ ਦੇਖੋ ਨਾ ਦਿਮਾਗ ਖਰਾਬ ਤੇਰਾ ਚੱਲ ਕੁਛ ਨਹੀਂ ਨੁੱਕਰ 'ਤੇ ਸ਼ਵਾਰਮਾ ਲੱਗਾ ਉਹਦੇ ਕੋਲ ਇੱਕ ਡਬਲ ਸ਼ਵਾਰਮਾ ਜ਼ਿੰਗਰ ਲੈ ਕੇ ਬੇਟੇ ਕੁਛ ਤਾਂ ਮੂੰਹ ਮਿੱਠਾ ਕਰਾ ਸ਼ਗਿਰਦੀ ਕਰਨੀ ਆ ਹਰ ਚੀਜ਼ ਨੁੱਕਰ 'ਤੇ ਹੀ ਲੱਗੀ ਨਾ ਮਰਿਆ ਥੋੜ੍ਹਾ ਪਰੇ ਨਹੀਂ ਲੱਗਦਾ ਹੁਣ ਪੈਸੇ ਕੱਢਣਾ ਕਿੰਨੇ ਆ ਪੈਸੇ ਤਾਂ ਉਸਤਾਦ ਜੀ ਅੱਲਾ ਦੀ ਮਿਹਰਬਾਨੀ ਨਾਲ ਵੇਖੋ ਨਾ ਮੈਂ ਕਦੀ ਰੱਖੇ ਹੀ ਨਹੀਂ ਹਾਂਜੀ ਕੀ ਖਿਆਲ ਉਸਤਾਦ ਜੀ ਦੌਰ ਨਹੀਂ ਹੈਗਾ ਵਕਤ ਕਿਹੜਾ ਜਾ ਰਿਹਾ ਪੈਸੇ ਲੈ ਕੇ ਕੌਣ ਘਰੋਂ ਨਿਕਲਦਾ ਦੱਸੋ ਮੈਨੂੰ ਤੁਸੀਂ ਕਦੀ ਨਿਕਲੇ ਹੋ ਕਿਉਂਕਿ ਤੁਹਾਡੇ ਕੋਲ ਹੁਣ ਉਹ ਤੂੰ ਸ਼ਗਿਰਦੀ ਨਹੀਂ ਕਰਨ ਆਇਆ ਮੇਰੀ ਉਹ ਤਾਂ ਗੱਲ ਮੇਰੇ ਦੇਹ 'ਚੋਂ ਨਿਕਲ ਗਈ ਹਾਂਜੀ ਉਹ ਮੈਂ ਕਰਨੀ ਤਾਂ ਦੇ ਕੁਛ ਉਸਤਾਦ ਜੀ ਮੈਂ ਤੁਹਾਨੂੰ ਦੁਆਵਾਂ ਦਿਆਂਗਾ
यकीन करो तुहानू इहो जिहे भाग लगने ने कि सुभान अल्लाह भाग लगने ने जिहड़े आ मीटर लगे ने इहनां दा जिहड़े बिल आउणे उहनां दा की करना साईं मेरे वल्लों ला के लै जाणा मैनूं कोई टेंशन इह कहिंदा मेरे वल्ल लगे ने पुत्र तेरे उस्ताद दे कमरे जे सी लगा उहदा बिल आउंदा 9-10 हज़ार रुपया ते तुहानू किन्ने क्या ए सी लाओ उस्ताद तुसीं ठंडी ठंडियां हावां भरो मरे तुहानू कौन कहिंदा क्यों फजूल खर्च करदे हो उह कुछ ते देणा सिखण दा ਜਦੋਂ ਮੈਂ ਸਿੱਖਿਆ ਕਿ ਜਿਹੜਾ ਮੈਂ ਤੁਹਾਨੂੰ ਦਿਆਂ ਤੇ ਸਿੱਖਣਾ ਨਹੀਂ ਐਡਵਾਂਸ ਤੇ ਦੇ ਕੋ 2-4-5 ਹਜ਼ਾਰ ਯਾਰ ਉਸਤਾਦ ਜੀ ਪਤਾ ਆ ਦੇਖੋ ਨਾ ਇਹ ਆ ਦੇਖੋ ਉਹ ਦੁਰ ਫਿਟੇ ਮੂਹੇ ਆ ਸੱਚ ਦਵਾਈਆਂ ਦੀ ਪਰਚੀ ਨਹੀਂ ਜਿਹੜੀ ਉਹ ਪਰਸੋਂ ਵੀ ਗਵਾਚ ਗਈ ਸੀ ਆ ਹੋਰ ਕਿ ਬੇਟਾ ਚ ਕੋ ਪੰਜਾਂ ਲੈ ਠੀਕ ਪਈ 2-4 ਰੱਖ ਲਾ ਚੱਲ ਵਜ਼ਨ ਤੋਂ ਹੀ ਬਾਹਰੋਂ ਪਤਾ ਲੱਗ ਜਾਏ ਕਿ ਸ਼ਾਇਦ ਹੈਗਾ ਵਿੱਚ ਕੁਛ ਇਹ 'ਚ ਨਾ ਮੈਂ ਅੱਧਾ ਪਰੌਂਠਾ ਆਇਆਂ ਲਵੇਟ ਕੇ ਨਾ ਇਹਦੇ ਵਿੱਚ ਰੱਖ ਲੈਣਾ ਤੁਹਾਨੂੰ ਨਹੀਂ ਪਤਾ ਹਾਲਾਤ ਕੀ ਨੇ ਬਾਅਦ ਦੇਰ ਸਵੇਰ ਹੋ ਜਾਂਦੀ ਬੰਦੇ ਨੂੰ ਇਸ ਲਈ ਵੱਡਾ ਹੁਣ ਤਾਂ ਦੇ ਕੁਛ ਹੁਣ ਕੀ ਦੇਗਾ ਵੀ ਮੈਂ ਤੈਨੂੰ ਬਿਸਮਿਲਾ ਕਰਾਵਾਂ ਕੋ ਪੱਗ ਜੁੱਤੀ ਲੈ ਕੇ ਨਹੀਂ ਆਇਆ ਮਠਿਆਈ ਨਹੀਂ ਲੈ ਕੇ ਆਇਆ ਕੀ ਲੈ ਕੇ ਆਇਆ ਤੂੰ ਜਿਵੇਂ ਹੁਣ ਤੁਹਾਨੂੰ ਮੈਂ ਕੁਛ ਦਿਆਂ ਤੇ ਮੈਂ ਤੈਨੂੰ ਹੱਥ ਰਹਾਵਾਂ ਪਿਆਨੋ ਤੇ ਸਹੀ ਮੈਂ ਆਪੇ ਰੱਖ ਓਏ ਇੰਜ ਨਹੀਂ ਰੱਖੀਦਾ ਹਾਂਜੀ ਕਹਿੰਦੇ ਰੱਖੀਦਾ ਇੰਜ ਰੱਖੀਦਾ ਨਹੀਂ ਕੋਈ ਦੇ ਫਟਾਫਟ ਕੱਢ ਨਾ ਕੁਛ ਕੀ ਹੈ ਤੇਰੇ ਕੋ ਮੈਂ ਸਾਜੀ ਇੱਥੋਂ ਕੱਢ ਦੇਣਾ ਕੁਛ ਸ਼ਰਟ ਠੀਕ ਆ ਕੀ ਹੈ ਇਹ ਸ਼ਰਟ ਆ ਜਾਏਗੀ ਮੇਰੇ ਕੌਣ ਇਹ ਸ਼ਰਟ ਹੁਣ ਨਹੀਂ ਸਾਜੀ ਇਹ ਤਾਂ ਮੈਂ ਪਤਾ ਨਹੀਂ ਕਿੱਦਾਂ ਲੈਂਦੀ ਇਹ ਨਹੀਂ ਹੁੰਦੀ ਤੇ ਕੁਛ ਤੇ ਦੇ ਹੁਣ ਉਸਤਾਦ ਜੀ ਠੀਕ 10 ਮਿੰਟ ਬਾਅਦ ਮੈਂ ਤੁਹਾਨੂੰ ਜਵਾਬ ਦੇਵਾਂਗਾ ਅਲਹਮਦੁਲਿਲਾ ਜਾਓ ਉਸਤਾਦ ਜੀ ਤੁਹਾਨੂੰ ਪਤਾ ਮੈਂ ਤੁਹਾਡੀ ਇੱਜ਼ਤ ਕਿਉਂ ਕਰਨਾ ਕਿਉਂ ਤੁਹਾਨੂੰ ਕੱਖ ਨਹੀਂ ਆਉਂਦਾ ਕਿਉਂਕਿ ਜਿੰਨਾ ਕੁ ਤੁਸੀਂ ਗਾਉਂਦੇ ਹੋ ਨਾ ਮੈਂ ਤੁਹਾਡਾ ਐਸਟੀਮੇਟ ਲਾਇਆ ਫੁੱਲ ਅਲਹਮਦ ਸਾਰੇ ਬੋਨਸ ਪਾ ਕੇ ਟੀ ਜਿਹੜੀ ਪਾ ਕੇ ਨਾ ਤੁਹਾਡੇ ਕੋਲ 188 ਰੁਪਈਏ ਬਣਦੇ ਸਾਲਾਨਾ ਸਿਖਾਉਣ ਦੇ ਜੀ ਆ ਬੋਨਸ ਪਾ ਕੇ ਮੈਂ ਕਿਹਾ ਵਰਨਾ 119 ਰੁਪਏ ਬਣ ਰਹੇ ਸੀ ਉਸਤਾਦ ਜੀ ਇਹ ਮੈਂ ਮਰਨ ਜੀ ਰੱਖਿਆ ਜੇ ਉਹਨੂੰ ਖੋਲ ਦੁਬਾਰਾ ਕੀ ਗੱਲ ਉਹਨੂੰ ਬਾਹਰ ਜਾ ਕੇ ਹਾਂਜੀ ਫਿੱਟ ਹੋ ਦੇ ਉਸ ਤੋਂ ਬਾਅਦ ਤੈਨੂੰ ਪੌੜੀਆਂ ਨਜ਼ਰ ਆਉਣਗੀਆਂ ਸੁਭਾਨ ਅੱਲਾਹ ਉਹ ਤੋਂ ਪੌੜੀਆਂ ਉੱਤਰ ਜਾਣੀਆਂ ਜੀ ਜੀ ਉੱਤਰ ਕੇ ਤੂੰ ਬੂਹਾ ਲਾ ਦੇਣਾ ਬਾਹਰ ਜਾ ਕੇ ਅੰਦਰੋਂ ਬਾਹਰ ਵਾਲਾ ਬਾਹਰ ਖਲੋ ਕੇ ਤੇ ਤੂੰ ਇੰਜ ਮੇਰੇ ਇਸ ਬਿਲਡਿੰਗ ਵੱਲ ਦੇਖਣਾ ਤੇ ਤੂੰ ਕਹਿਣਾ ਮੈਂ ਹਰਾਮ ਦਾ ਹਾਂ ਅੱਜ ਤੋਂ ਬਾਅਦ ਇੱਥੇ ਆਵਾਂ ਇਹ ਕਹਿ ਕੇ ਤੂੰ ਦੌੜ ਜਾਣਾ ਉਸਤਾਦ ਜੀ ਨਹੀਂ ਇਸ ਤਰ੍ਹਾਂ ਨਾ ਕਿਹਾ ਕਰੋ ਬੰਦਾ ਬੁਰਾ ਲੱਗਦਾ ਇਹ ਗੱਲਾਂ ਕਸਮਾਂ ਪਾ ਕੇ ਤੂੰ ਦਫਾ ਦੂਰ ਹੋ ਜਾਣਾ ਤੈਨੂੰ ਗਾਣਾ ਆ ਜਾਏਗਾ ਜਾ ਵਾਕਈ ਸਾਜ ਹਾਂਜੀ ਉੱਠ ਯਾਰ ਮੈਨੂੰ ਨਾ ਪਤਾ ਹੁਣ ਉਲਝਣ ਹੋਣ ਲੱਗ ਪਈ ਤੇਰੇ ਕੋਲੋਂ ਮੈਂ 43 ਸਾਲ ਲਾ ਕੇ ਗਾਣਾ ਸਿੱਖਿਆ ਕਿੰਨੇ 43 ਸਾਲ ਲਾ ਤੁਹਾਨੂੰ ਫਿਰ ਵੀ ਨਹੀਂ ਆਇਆ ਕਿ ਮੈਂ ਤਾਂ ਆਪਣਾ ਫਰਜ਼ ਪੂਰਾ ਕੀਤਾ ਸਿੱਖਣ ਦਾ 43 ਸਾਲ 43 ਸਾਲ ਲਾ ਕੇ ਐਵੇਂ ਨਹੀਂ ਉਂਗਲਾਂ ਚੱਲ ਰਹੀਆਂ ਐਵੇਂ ਉਂਗਲਾਂ ਨਹੀਂ ਚੱਲ ਰਹੀਆਂ ਹਾਂ ਨਹੀਂ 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 ਹਾਂ ਸਹੀ ਗੱਲ ਮਾਈਕ ਲਾ ਉਹ ਕਹਿੰਦੇ ਮੈਂ ਪੌਣਾ ਘੰਟਾ ਸਿਰਫ ਇਸ ਤੋਂ ਤੈਨੂੰ ਮੈਂ ਕਿਹਾ ਪਤਾ ਨਹੀਂ ਕੀ ਹੈ ਸ਼ਰੀਰ ਤੋਂ ਪੈਸੇ ਲੈ ਕੇ ਬਟੂਆ ਪਾ ਲਿਆ ਜੇਬ 'ਚ ਉਹ ਪਾ ਲਿਆ ਉਸ ਤੋਂ ਮੈਂ ਤੁਹਾਡਾ ਮੁੜ ਕੇ ਮੇਰੇ 'ਤੇ ਇਲਜ਼ਾਮ ਲਾ ਦਿਓ ਸਤਾਰਨੇ 'ਚ ਪੈਸੇ ਪਾ ਤੇ ਮੈਂ ਵੀ ਤੁਹਾਡਾ ਵੀ ਪਾ ਲਿਆ ਚੈੱਕ ਕਰੋ ਚੱਲ ਨਿਕਲ ਪਤਾ ਕੀ ਇਹਨੂੰ ਇੱਦਾਂ ਸਿੱਧਾ ਹੀ ਲਾਈਦਾ ਵਾ ਆਹ ਚੱਲ ਫਿਰ ਟੇਮ ਤਵੀਜ਼ ਵੀ ਪਾਇਆ ਇਹ ਨਹੀਂ ਹੋਣਾ ਕੁਛ ਇਹਦਾ ਫਰਕ ਨਹੀਂ ਪੈਣਾ ਭਾਵੇਂ ਜਿੰਨੇ ਮਰਜ਼ੀ ਪਾ ਲਾ ਮਰੇ ਭਾਵੇਂ ਟਰੰਕ ਬਣ ਲਾ ਇੱਥੇ ਇਹ ਨਹੀਂ ਫਰਕ ਪੈਣਾ ਕੰਮ ਵਾਲਾ ਤਵੀਜ਼ ਨਹੀਂ ਹੈਗਾ ਚਲਾ ਜਾ ਯਾਰ ਤੇਰੇ ਨਾਲ ਮੇਰਾ ਦਿਲ ਕਰ ਰਿਹਾ ਮੈਂ ਕਿਤੇ ਤੈਨੂੰ ਇੱਥੋਂ ਧੱਕਾ ਦਿਆਂ ਬਾਹਰ ਕਸਮ ਇੱਥੋਂ ਚਾਹ ਰਹਿਣ ਦੇ ਓਏ ਓਏ ਚਾਹ ਲੈ ਜਾ ਵਾਪਸ ਸਾਰਨੇ ਨਹੀਂ ਪੀਣੀ ਮੇਰੀ ਲਿਆ ਲੈ ਜਾ ਵਾਪਸ ਚਾਹ ਲੈ ਜਾ ਵਾਪਸ ਛਾਪਰ 'ਚ ਪਾ ਕੇ ਇਹਨੂੰ ਫੜਾ ਦੇ ਛਾਪਰ 'ਚ ਪਾ ਕੇ ਉਹਦੀ ਨੁੱਕਰ ਪਾੜ ਕੇ ਇੰਜ ਕਰਕੇ ਪੀਂਦਾ ਜੀ ਮੈਂ ਪੀਣੀ ਕਿ ਟੈਸਟ ਕਰਾਉਣ ਜਾਣਾ ਮੈਂ ਛਾਪਰ 'ਚ ਕਾਹਦੇ ਲਈ ਪਾ ਦੂੰਗਾ ਲੋਈ ਸਾਜੀ ਵਜਾ ਸਰ ਕੱਲ੍ਹ ਕਿੰਨੇ ਵਜੇ ਜਾਣਾ ਤੇਰੇ ਯੂ ਟਰਨ 'ਤੇ ਸਦਕੇ ਜਾਵਾਂ ਓਏ ਬੇਟਾ ਤੂੰ ਇਮਰਾਨ ਖਾਨ ਦਾ ਵੀ ਪੜਦਾਦਾ ਲੱਗਾ ਮੈਨੂੰ ਯੂ ਟਰਨ 'ਚ ਕੱਲ੍ਹ ਆਉਣਾ ਕਿੰਨੇ ਵਜੇ ਉਸਤਾਦ ਕੱਲ੍ਹ ਆ ਜਾ ਤੂੰ 15 ਕੁ ਦਿਨਾਂ ਬਾਅਦ ਹਾਂ ਕੱਲ੍ਹ ਪੂਰੇ ਮਹੀਨੇ ਬਾਅਦ ਆ ਜੀ ਪੂਰੇ ਮਹੀਨੇ ਬਾਅਦ ਆ ਜੀ ਹਾਂ ਜੀ ਜਾ ਲੱਥ ਕੇ ਹੁਣ ਤੇਰੀ ਆਵਾਜ਼ ਨਹੀਂ ਰਿਕਾਰਡ ਹੋ ਰਹੀ ਉੱਠ ਪਿਆ ਹੁਣ ਮੈਂ ਤੈਨੂੰ ਕਿੱਦਾਂ ਤੋਰਾਂ ਥੱਲੇ ਨਾ ਕੁੰਡੀ ਲਾ ਜੀ ਬਾਹਰੋਂ ਤਾਲਾ ਲਾ ਜੀ ਠੀਕ ਆ ਅੱਛਾ ਜੀ ਤੇ ਬਾਹਰ ਇੱਕ ਬੋਰਡ ਲਿਖ ਕੇ ਲਾ ਜੀ ਕਿ ਉਸਤਾਦ ਹੋਣਾ ਨੇ ਸ਼ਾਗਿਰਦੀ ਕਰਨੀ ਬੰਦ ਕਰਤੀ ਹੈ ਉੱਧਰ ਮੂੰਹ ਕਰ ਦਫਾ ਹੋ ਜਾ ਦਫਾ ਹੋ ਜਾ